ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਜੀ, ਅਤੇ ਅੱਜ ਅਸੀਂ ਸਟੈਪਿੰਗ ਸਟੋਨ PSL ਰੀਡਰ 4A ਦੇ ਵਿੱਚ ਕੰਮ ਕਰਾਂਗੇ, ਜੋ ਲੈਵਲ 4 ਦੇ ਬੱਚਿਆਂ ਵਾਸਤੇ ਹੈ। ਸੋ ਬੱਚਿਓ, ਲੈਵਲ 4 ਦੇ ਬੱਚਿਓ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਜੀ ਆਇਆਂ ਨੂੰ। ਅੱਜ ਅਸੀਂ ਲੈਸਨ ਨੰਬਰ 18 ਦੇ ਵਿੱਚ ਕੰਮ ਕਰਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਪਾਜ਼ ਕਰਕੇ ਅਤੇ ਤੁਸੀਂ ਆਪਣੀ PSL ਰੀਡਰ 4A ਲੈ ਕੇ ਆਓ, ਨਾਲ ਇੱਕ ਪੈਨਸਲ ਲੈ ਕੇ ਆਓ, ਠੀਕ ਹੈ? ਅਤੇ ਆਪਾਂ ਹੁਣੇ ਮਿਲਦੇ ਹਾਂ ਫਿਰ। ਓਕੇ, ਸੋ ਪਾਠ ਨੰਬਰ 18 ਹੈਗਾ ਡੇਜ਼ ਆਫ ਦਾ ਵੀਕ, ਹਫ਼ਤੇ ਦੇ ਦਿਨ। ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਸੰਡੇ ਮੰਡੇ ਟਿਊਸਡੇ ਹੁੰਦੇ ਨੇ, ਇਸ ਤਰ੍ਹਾਂ ਅਸੀਂ ਪੰਜਾਬੀ ਦੇ ਵਿੱਚ ਆਪਣੇ ਦਿਨਾਂ ਦੇ ਨਾਂ ਯਾਦ ਕਰਾਂਗੇ ਅੱਜ। ਅਤੇ ਤੁਸੀਂ ਕੀ ਸਿੱਖੋਗੇ? ਤੁਸੀਂ ਮੈਸਕੁਲਿਨ, ਫੈਮਿਨਿਨ, ਪਲੂਰਲ ਨਾਊਨ, ਵਰਬ, ਐਡਜੈਕਟਿਵ ਸਿੱਖ ਸਕੋਗੇ। ਤੁਸੀਂ ਨਾਊਨ ਜਾਣਦੇ ਹੋ ਜਿਹੜੇ ਚੇਂਜ ਨਹੀਂ ਹੁੰਦੇ, ਅਤੇ ਇਸ ਸੈਕਸ਼ਨ ਵਿੱਚ ਤੁਸੀਂ ਕਾਮਨਲੀ ਯੂਜ਼ਡ ਵਰਡਸ ਜਿਹੜੇ ਹੈਗੇ ਨੇ, ਨਾਊਨਸ ਆਫ ਡੇਜ਼ ਸਿੱਖੋਗੇ, ਨੇਮਸ ਆਫ ਡੇਜ਼। ਸੋ ਤੁਸੀਂ ਦਿਨਾਂ ਦੇ ਨਾਂ ਪੜ੍ਹਾਂਗੇ, ਫਿਰ ਅਸੀਂ ਉਹਨਾਂ ਦੇ ਸਿਲੇਬਲ ਪੜ੍ਹਾਂਗੇ। ਸਿਲੇਬਲਸ ਨਾਲ ਸਾਨੂੰ ਸਪੈਲਿੰਗ ਵਿੱਚ ਈਜ਼ ਆਉਂਦੀ ਹੈ, ਅਸੀਂ ਲਿਖਣਾ ਜਲਦੀ ਸਿੱਖਦੇ ਹਾਂ। ਜਿਵੇਂ ਤੁਸੀਂ ਇੰਗਲਿਸ਼ ਦੇ ਵਿੱਚ ਸਿਲੇਬਲ ਯੂਜ਼ ਕਰਦੇ ਹੋ, ਵੱਡੇ ਸ਼ਬਦਾਂ ਨੂੰ ਅਸੀਂ ਛੋਟੇ ਪਾਰਟ ਵਿੱਚ ਡਿਵਾਈਡ ਕਰ ਲੈਂਦੇ ਹਾਂ। ਫਿਰ ਤੁਸੀਂ ਹੋਮਵਰਕ ਵਾਸਤੇ ਕਾਪੀ ਦਾ ਨੇਮਸ ਇੱਥੇ ਕਰੋਗੇ, ਠੀਕ ਹੈ? ਤੁਸੀਂ ਨੋਟ ਕਰੋਗੇ ਕਿ ਹਰ ਸ਼ਬਦ ਦੇ ਵਿੱਚ, ਹਰ ਨਾਂ ਦੇ ਵਿੱਚ ਵਾਰ ਹੈਗਾ। ਜਿਸ ਤਰ੍ਹਾਂ ਇੰਗਲਿਸ਼ ਵਿੱਚ ਅਸੀਂ ਡੇ ਕਹਿੰਦੇ ਹਾਂ, ਇਹਦੇ ਵਿੱਚ ਵਾਰ ਹੈਗਾ। ਸੋ ਤੁਸੀਂ ਮੇਰੇ ਪਿੱਛੇ ਪੜੋਗੇ ਨਾਂ ਪਹਿਲੇ, ਠੀਕ ਹੈ? ਇਹ ਹੈਗਾ ਐਤਵਾਰ, ਐਵਰੀਬਾਡੀ, ਐਤਵਾਰ। ਸੋਮਵਾਰ, ਸੋਮਵਾਰ। ਮੰਗਲਵਾਰ, ਮੰਗਲਵਾਰ। ਬੁੱਧਵਾਰ, ਬੁੱਧਵਾਰ। ਵੀਰਵਾਰ, ਵੀਰਵਾਰ। ਸ਼ੁੱਕਰਵਾਰ, ਸ਼ੁੱਕਰਵਾਰ। ਸ਼ਨਿਚਰਵਾਰ, ਸ਼ਨੀਵਾਰ, ਸ਼ਨੀਵਾਰ। ਸ਼ਨਿਚਰਵਾਰ, ਸ਼ਨਿਚਰਵਾਰ। ਸੋ ਸ਼ਨਿਚਰਵਾਰ ਇਜ਼ ਸੈਟਰਡੇ ਐਂਡ ਇਟ ਹੈਜ਼ ਟੂ ਡਿਫਰੈਂਟ ਨੇਮਸ। ਕਈ ਲੋਕ ਸ਼ਨੀਵਾਰ ਕਹਿੰਦੇ ਨੇ, ਕਈ ਲੋਕ ਸ਼ਨਿਚਰਵਾਰ ਕਹਿੰਦੇ ਨੇ, ਕਈ ਲੋਕ ਸ਼ਨਿਚਰਵਾਰ ਵੀ ਕਹਿੰਦੇ ਆ, ਪਰ ਕਰੈਕਟ ਇਜ਼ ਸ਼ਨੀਵਾਰ ਜਾਂ ਸ਼ਨਿਚਰਵਾਰ। ਪੂਰਾ ਸ਼ਬਦ ਹੈਗਾ ਐਤਵਾਰ। ਵਟ ਇਜ਼ ਐਤਵਾਰ? ਐਤਵਾਰ ਇਜ਼ ਸੰਡੇ। ਸੋਮਵਾਰ, ਮੰਡੇ। ਮੰਗਲਵਾਰ, ਟਿਊਸਡੇ। ਬੁੱਧਵਾਰ, ਵੈਨਸਡੇ। ਵੀਰਵਾਰ, ਥਰਸਡੇ। ਸ਼ੁੱਕਰਵਾਰ, ਫਰਾਈਡੇ। ਸ਼ਨੀਵਾਰ ਔਰ ਸ਼ਨਿਚਰਵਾਰ, ਸੈਟਰਡੇ। ਵਾਰ ਮੀਨਸ ਡੇ। ਹਫ਼ਤਾ ਪਾਰ ਮੀਨਸ ਵੀਕ ਪਾਸਿਸ, ਹਫ਼ਤਾ ਪਾਰ ਹੋ ਗਿਆ, ਵੀਕ ਪਾਸ ਹੋ ਗਿਆ। ਹਫ਼ਤੇ ਮੀਨਸ ਵੀਕਸ, ਔਰ ਹਫ਼ਤੇ ਦੇ ਦਿਨ ਇਸ ਪੋਜੈਸਿਵ ਆਫ ਦਾ ਵੀਕ। ਕੋਈ ਸਮਾਂ ਨਾ ਸਕੇ ਬੰਨ, ਸੋ ਇਹ ਅਸੀਂ ਪੜ੍ਹਾਂਗੇ ਕਵਿਤਾ ਦੇ ਵਿੱਚ ਨੈਕਸਟ ਪੇਜ 'ਤੇ। ਨੋ ਵਨ ਕੈਨ ਕੈਪਚਰ ਟਾਈਮ ਔਰ ਹੋਲਡ ਟਾਈਮ ਔਰ ਕੈਚ ਟਾਈਮ। ਲੱਗੇ ਨਾ ਭਾਰ, ਡਜ਼ਨਟ ਫੀਲ ਹੈਵੀ। ਲੱਗੇ ਪਹਾੜ, ਸੀਮਸ ਲਾਈਕ ਹੈਵੀ ਐਂਡ ਲਾਈਕ ਅ ਮਾਊਂਟੇਨ। ਲੰਘਦੇ ਜਾਂਦੇ, ਕੀਪ ਔਨ ਪਾਸਿੰਗ, ਝੱਟ, ਕੁਇਕਲੀ, ਦਿਨ ਐਂਡ ਡੇ। ਵਾਚ, ਵਾਰ ਅਤੇ ਦਿਨ ਦਾ ਮਤਲਬ ਡੇ, ਬੋਥ ਮੀਨ ਦਾ ਸੇਮ ਥਿੰਗ, ਸੋ ਦੇ ਆਰ ਸਿਨੋਨਿਮਸ, ਰਾਈਟ? ਲੰਘਦੇ ਜਾਂਦੇ ਮੀਨਸ ਕੀਪ ਔਨ ਪਾਸਿੰਗ, ਝੱਟ ਮੀਨਸ ਕੁਇਕਲੀ, ਝਟਪਟ ਆਲਸੋ ਮੀਨਸ ਕੁਇਕਲੀ, ਠੀਕ ਹੈ? ਸੋ ਤੁਸੀਂ ਇਹ ਲੈਸਨ ਆਲਰੇਡੀ ਕੀਤਾ ਹੋਇਆ, ਜੇ ਨਹੀਂ ਕੀਤਾ ਹੋਇਆ ਤਾਂ ਵੈਰੀ ਕੁਇਕਲੀ ਵੀ ਵੈਂਟ ਓਵਰ ਦਾ ਵੋਕੈਬਲਰੀ ਵਰਡਸ। ਅਸੀਂ ਇਹ ਸੇਮ ਵਰਡ ਬਾਰ ਬਾਰ ਇਸ ਕਵਿਤਾ ਦੇ ਵਿੱਚ ਪੜ੍ਹਾਂਗੇ। ਸੋ ਪੇਜ ਨੰਬਰ 62 'ਤੇ ਇਹ ਕਵਿਤਾ ਹੈਗੀ ਹੈ, ਹਫ਼ਤੇ ਦੇ ਦਿਨ। ਹਫ਼ਤੇ ਵਿੱਚ ਪਹਿਲੇ ਤੁਸੀਂ ਮੈਨੂੰ ਸੁਣੋ, ਫਿਰ ਤੁਸੀਂ ਮੇਰੇ ਨਾਲ ਪੜੋਗੇ, ਠੀਕ ਹੈ? ਹਫ਼ਤੇ ਵਿੱਚ 7 ਦਿਨ ਹੁੰਦੇ ਹਨ। ਅਸੀਂ ਹਰ ਦਿਨ ਕੁਝ ਵੱਖਰਾ ਮਹਿਸੂਸ ਕਰਦੇ ਹਾਂ। ਸਾਡਾ ਸਭ ਦਾ ਇੱਕ ਮਨਪਸੰਦ ਦਿਨ ਹੁੰਦਾ ਹੈ, ਪਰ ਕੋਈ ਇੱਕ ਦਿਨ ਸਾਨੂੰ ਬਹੁਤ ਔਖਾ ਲੱਗਦਾ ਹੈ। ਇਹ ਕਵਿਤਾ ਪੜ੍ਹੋ, ਇਸ ਵਿੱਚ ਦਿਨਾਂ ਦੇ ਨਾਵਾਂ ਦੇ ਦੁਆਲੇ ਗੋਲ ਚੱਕਰ ਬਣਾਓ, ਠੀਕ ਹੈ? ਸੋ ਹੁਣ ਤੁਸੀਂ ਮੇਰੇ ਪਿੱਛੇ ਪੜੋਗੇ। ਹਫ਼ਤੇ ਵਿੱਚ 7 ਦਿਨ ਹੁੰਦੇ ਹਨ। ਅਸੀਂ ਹਰ ਦਿਨ ਕੁਝ ਵੱਖਰਾ ਮਹਿਸੂਸ ਕਰਦੇ ਹਾਂ। ਸਾਡਾ ਸਭ ਦਾ ਇੱਕ ਮਨਪਸੰਦ ਦਿਨ ਹੁੰਦਾ ਹੈ, ਪਰ ਕੋਈ ਇੱਕ ਦਿਨ ਸਾਨੂੰ ਬਹੁਤ ਔਖਾ ਲੱਗਦਾ ਹੈ। ਇਹ ਕਵਿਤਾ ਪੜ੍ਹੋ, ਇਸ ਵਿੱਚ ਦਿਨਾਂ ਦੇ ਨਾਵਾਂ ਦੇ ਦੁਆਲੇ
ਗੋਲ ਚੱਕਰ ਬਣਾਓ। ਸ਼ਾਬਾਸ਼। ਤੇ ਬਾਅਦ ਵਿੱਚ ਤੁਸੀਂ ਇਹ ਸਾਰਾ ਕੁਝ ਸਾਰਾ ਪੇਜ ਆਪਣੇ ਆਪ ਵੀ ਪੜੋਗੇ ਤੇ ਤੁਸੀਂ ਟਾਈਮ ਕਰੋਗੇ ਕਿ ਤੁਹਾਨੂੰ ਕਿੰਨੇ ਮਿੰਟ ਲੱਗਦੇ ਨੇ ਇਹ ਪੜਨ ਵਾਸਤੇ। ਠੀਕ ਹੈ। Read the poem and circle the names of the days in it. Then trace the names. ਇੱਥੇ ਤੁਸੀਂ ਟਰੇਸਿੰਗ ਕਰੋਗੇ। ਟਰੇਸਿੰਗ ਕਿਉਂ ਕਰਨੀ ਹੈ? ਤਾਂ ਕਿ ਤੁਹਾਨੂੰ ਲਿਖਣਾ ਆ ਜਾਏ, ਤਾਂ ਕਿ ਤੁਹਾਡੀ ਹੈਂਡ ਰਾਈਟਿੰਗ ਥੋੜ੍ਹੀ ਬੈਟਰ ਹੋ ਜਾਏ। ਪਹਿਲੇ ਮੈਨੂੰ ਸੁਣੋ, ਫਿਰ ਤੁਸੀਂ ਮੇਰੇ ਪਿੱਛੇ ਬੋਲੋਗੇ। 7 ਦਿਨਾਂ ਦਾ ਇੱਕ ਹਫ਼ਤਾ, ਹਫ਼ਤੇ ਵਿੱਚ 7 ਦਿਨ, ਹਰ ਦਿਨ ਦਾ ਨਾਂ ਇੱਕ ਨਵਾਂ ਵਾਰ, ਹਰ ਵਾਰ ਨਵਾਂ ਇੱਕ ਦਿਨ। ਐਤਵਾਰ ਦਿਨ ਗੁਰੂ ਦਾ ਵਾਰ, ਸੋਮਵਾਰ ਤਾਂ ਲੱਗੇ ਪਹਾੜ, ਮੰਗਲ ਬੁੱਧ ਤੇ ਵੀਰਵਾਰ ਤਾਂ ਲੰਘਦੇ ਜਾਂਦੇ ਲੱਗੇ ਨਾ ਪਾਰ। ਸ਼ੁੱਕਰ ਅਤੇ ਸ਼ਨੀਵਾਰ ਨਾਲ ਹੁੰਦਾ ਹਫ਼ਤਾ ਪਾਰ, ਐਤਵਾਰ ਫਿਰ ਝੱਟ ਆ ਜਾਂਦਾ ਗੁਰਦੁਆਰੇ ਦਾ ਦਿਨ ਐਤਵਾਰ। 7 ਦਿਨਾਂ ਦਾ ਇੱਕ ਹਫ਼ਤਾ, ਹਫ਼ਤੇ ਵਿੱਚ 7 ਦਿਨ, ਹਰ ਦਿਨ ਆਉਂਦਾ ਲੰਘਦਾ ਜਾਂਦਾ ਕੋਈ ਸਮਾਂ ਨਾ ਸਕੇ ਬੰਨ। ਓਨਲੀ 119 ਵਰਡਸ। ਠੀਕ ਹੈ, ਹੁਣ ਤੁਸੀਂ ਮੇਰੇ ਪਿੱਛੇ ਬੋਲੋਗੇ। 7 ਦਿਨਾਂ ਦਾ ਇੱਕ ਹਫ਼ਤਾ, ਹਫ਼ਤੇ ਵਿੱਚ 7 ਦਿਨ, ਹਰ ਦਿਨ ਦਾ ਨਾਂ ਇੱਕ ਨਵਾਂ ਵਾਰ, ਹਰ ਵਾਰ ਇੱਕ ਨਵਾਂ ਦਿਨ। ਐਤਵਾਰ ਦਿਨ ਗੁਰੂ ਦਾ ਵਾਰ, ਸੋਮਵਾਰ ਤਾਂ ਲੱਗੇ ਪਹਾੜ, ਮੰਗਲ ਬੁੱਧ ਤੇ ਵੀਰਵਾਰ ਤਾਂ ਲੰਘਦੇ ਜਾਂਦੇ ਲੱਗੇ ਨਾ ਪਾਰ। ਸ਼ੁੱਕਰ ਅਤੇ ਸ਼ਨੀਵਾਰ ਨਾਲ ਹੁੰਦਾ ਹਫ਼ਤਾ ਪਾਰ, ਐਤਵਾਰ ਫਿਰ ਝੱਟ ਆ ਜਾਂਦਾ ਗੁਰਦੁਆਰੇ ਦਾ ਦਿਨ ਐਤਵਾਰ। 7 ਦਿਨਾਂ ਦਾ ਇੱਕ ਹਫ਼ਤਾ, ਹਫ਼ਤੇ ਵਿੱਚ 7 ਦਿਨ, ਹਰ ਦਿਨ ਆਉਂਦਾ ਲੰਘਦਾ ਜਾਂਦਾ ਕੋਈ ਸਮਾਂ ਨਾ ਸਕੇ ਬੰਨ। ਸ਼ਾਬਾਸ਼, ਵੈਰੀ ਗੁੱਡ। ਸੋ ਅਸੀਂ ਨੈਕਸਟ ਪਾਰਟ ਅਗਲੇ ਵੀਡੀਓ 'ਚ ਕਰਾਂਗੇ।